ਲੋ ਵੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਦਿਨ ਹੋਲੀ ਦਾ ਤੇ ਸਾਰੇ ਜਾਣੇ ਆਪਣੇ ਯਾਰ ਬੇਲੀ ਇਕੱਠੇ ਹੋਏ ਆ ਤੇ ਥੋੜਾ ਟਾਈਮ ਅਸੀਂ ਚਿਲ ਚੁਲ ਕੀਤੀ ਇੱਥੇ ਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਆਇਆ ਇਹਨਾਂ ਕੋਲੇ ਤਾਂ ਇਹਨਾਂ ਨੇ ਮੈਨੂੰ ਕਿਹਾ ਆਹ ਮੁੰਡਾ ਮੇਰੇ ਕੋਲ ਸਾਹਮਣੇ ਪਹਿਲਾਂ ਆਕਾਸ਼ ਦੀ ਮੈਂ ਵੀਡੀਓ ਥੋੜੀ ਸੈਟਿੰਗ ਕਰ ਰਿਹਾ ਸੀਗਾ ਆਪਣੀ ਮੇਰੇ ਕੋਲ ਆਇਆ ਚੱਲ ਆਪਾਂ ਕਿਤੇ ਕੰਮ ਚੱਲ ਕੇ ਆਉਂਦੇ ਹਾਂ ਮੈਂ ਕਿਹਾ ਚੱਲ ਚੱਲਦੇ ਹਾਂ ਇਹਦੇ ਕੋਲ ਨਵਾਂ ਵੀ ਆਰ ਤੁਹਾਨੂੰ ਦਿਖਾਵਾਂਗੇ ਉਹ ਵੀ ਥੋੜੇ ਟਾਈਮ ਬਾਅਦ ਉਹ ਵੀ ਆਰ ਵਿੱਚ ਅਸੀਂ ਮਤਲਬ ਫਿਲਮਾਂ ਫੁਲਮਾਂ ਵੀਡੀਓ ਵਗੈਰਾ ਦੇਖ ਸਕਦੇ ਹਾਂ ਜਾਂ ਫਿਰ ਗੇਮਾਂ ਵਗੈਰਾ ਖੇਡ ਸਕਦੇ ਹਾਂ ਮੈਂ ਉਹਦੇ ਕਰਕੇ ਇਹਦੇ ਕੋਲ ਆਇਆ ਜੋ ਅਸੀਂ ਗਏ ਤਾਂ ਇਹਨਾਂ ਦੇ ਮੁਹੱਲੇ ਦੇ ਜਿਹੜੇ ਮੁੰਡੇ ਸਾਡੇ ਨਾਲ ਦੇ ਤਾਂ ਉਹ ਕਹਿੰਦੇ ਵੀ ਆ ਜਾਓ ਕੁਛ ਨਹੀਂ ਹੈਗਾ ਅਸੀਂ ਉਹਨਾਂ ਨੇ ਪੁੱਛਿਆ ਵੀ ਹੋਲੀ ਦਾ ਪ੍ਰੋਗਰਾਮ ਖਤਮ ਹੋ ਗਿਆ ਕਹਿੰਦੇ ਹਾਂ ਹੋ ਗਿਆ ਜਦੋਂ ਅਸੀਂ ਗਏ ਉਹਨਾਂ ਨੇ ਸਾਨੂੰ ਲੰਮਾ ਪਾਇਆ ਇਹੋ ਜਿਹੀਆਂ ਝਾੜੀਆਂ ਦੇ ਜੋ ਸਾਨੂੰ ਉਹਨਾਂ ਨੇ ਜੋ ਸਾਨੂੰ ਰੰਗ ਲਾਉਣ ਲੱਗ ਗਏ ਉਹ ਮਾਈ ਗੋਡ ਵਲੋਗਿੰਗ ਪੂਰੀ ਦੇਖੋ ਕਿਉਂਕਿ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਵਾਂਗੇ ਥੋੜੇ ਟਾਈਮ ਤੱਕ ਤਾਂ ਉਹ ਚੀਜ਼ ਜ਼ਰੂਰ ਦੇਖੋ ਤੁਹਾਨੂੰ ਬਹੁਤ ਵਧੀਆ ਲੱਗੂਗੀ ਠੀਕਾ ਅਤੇ ਆਹ ਬੱਚਾ ਨੇ ਸਵੇਰੇ ਰਾਤ ਸਵੇਰੇ ਮੈਨੂੰ ਬਹੁਤ ਜ਼ਿਆਦਾ ਲਪੇੜਿਆ ਸਵੇਰੇ ਪੈਣ ਵਾਲੇ ਜਵਾਕਾਂ ਦੇ ਓ ਓ ਮਾਈ ਗੋਡ ਵੱਡੇ ਟਾਈਮ ਬਾਅਦ ਮਿਲੇ ਸਾਰਾ ਭੂਤ ਲੱਗਦੇ ਓਕੇ ਪੇਟੀਐਮ ਕਰ ਦੀ 500 ਰੁਪਈਏ ਹੁਣ ਇੱਕ ਹੋਰ ਮੈਂ ਗੱਲ ਦੱਸਾਂ ਸਾਡੀ ਫੇਸ ਆਈ ਡੀ ਨੇ ਸਾਨੂੰ ਇਨਕਾਰ ਕਰਤਾ ਪਛਾਣ ਨੂੰ ਕਹਿੰਦੇ ਤੁਹਾਨੂੰ ਅਸੀਂ ਜਾਣਦੇ ਨਹੀਂ ਤੁਸੀਂ ਹੈ ਕੌਣ ਜਦੋਂ ਅਸੀਂ ਮਾੜਾ ਮਾੜਾ ਰੰਗ ਹਟਾਇਆ ਨਾ ਫਿਰ ਉਹਨੇ ਸਾਨੂੰ ਪਛਾਣਾ ਵੀ ਉਹ ਤੂੰ ਤਾਂ ਹਰਸ਼ ਹੁਣ ਇੱਕ ਹੋਰ ਚੀਜ਼ ਦਿਖਾਉਣਾ ਲੋਕੀ ਕੀ ਕਰ ਰਿਹਾ ਟਿਕਟੋਕਸ ਲਈ ਇਹ ਹੁਣ ਰੰਗ ਕਿੱਥੇ ਜਾਣੇ ਆ ਮੈਨੂੰ ਗਾਲਾਂ ਪੈ ਰਹੀਆਂ ਨੇ ਲੋਕਾਂ ਤੋਂ ਇਹ ਦੋ ਟੱਕੇ ਦੇ ਲੋਕ ਮੈਨੂੰ ਗਾਲਾਂ ਕੱਢਣਗੇ ਅੱਜ ਦੇਖੋ ਬਾਈ ਐਟਮਾਂ ਲਾਉਂਦੇ ਜਿੰਨੇ ਦੁਨੀਆਂ ਦੀਆਂ ਐਟਮਾਂ ਇਹਨਾਂ ਦੋਵਾਂ ਨੂੰ ਆਉਂਦੀਆਂ ਨੇ ਜੀ ਮੇਰਾ ਬਿਲਕੁਲ ਵੀ ਹੋਲੀ ਦਾ ਪਲਾਨ ਨਹੀਂ ਸੀ ਬਿਕੋਜ਼ ਅਸੀਂ ਸਾਡਾ ਕੱਲ੍ਹ ਨੂੰ ਸ਼ੂਟ ਆ ਇੱਕ ਵੀਡੀਓ ਦਾ ਅਸੀਂ ਬਹੁਤ ਮਤਲਬ ਇੱਕ ਬਹੁਤ ਅਲੱਗ ਹੀ ਟੋਪਿਕ 'ਤੇ ਵੀਡੀਓ ਸੋਚੀ ਹੋਈ ਸੀ ਤਾਂ ਉਹਦਾ ਅਸੀਂ ਮਤਲਬ ਸੈਟਅਪ ਜਿਹਾ ਬਣਾ ਰਹੇ ਸੀਗੇ ਉਹਦੇ ਮਤਲਬ ਸਮਾਨ ਵਗੈਰਾ ਤਾਂ ਮੇਰਾ ਬਿਲਕੁਲ ਵੀ ਸੀਨ ਨਹੀਂ ਸੀਗਾ ਹੋਲੀ ਮਨਾਉਣ ਦਾ ਮੇਰਾ ਸਾਰਾ ਸੀਨ ਸੀਗਾ ਮੇਰਾ ਸਾਰਾ ਫੋਕਸ ਸੀਗਾ ਵੀਡੀਓ 'ਤੇ ਜਦੋਂ ਸਾਨੂੰ ਅਸੈਸਰੀ ਚਾਹੀਦੀ ਹੈ ਵੀਡੀਓ ਦੀ ਤਾਂ ਨਵਾਂ ਮਾਈਕ ਵਗੈਰਾ ਹੀ ਲਿਆ ਉਹਨੂੰ ਮਤਲਬ ਮੈਂ ਸੈੱਟ ਕਰ ਰਿਹਾ ਸੀਗਾ ਮਤਲਬ ਸਿੱਖ ਰਿਹਾ ਸੀਗਾ ਉਹਨੂੰ ਸੈੱਟ ਕਰਨਾ ਨਹੀਂ ਆ ਰਿਹਾ ਉਹਦੇ 'ਤੇ ਬਹੁਤ ਫੰਕਸ਼ਨ ਤੇ ਆ ਯਾਰ ਉਹਨੂੰ ਸੈੱਟ ਨਹੀਂ ਕਰਨਾ ਉਹਦੀ ਚੈਨਲ ਵਗੈਰਾ ਤਾਂ ਮੇਰਾ ਸਾਰਾ ਫੋਕਸ ਉੱਧਰਲੇ ਪਾਸੇ ਸੀਗਾ ਅਤੇ ਅੱਜ ਵੀ ਮੈਂ ਆਪਣੀ ਯੂਟਿਊਬ ਦੀ ਵੀਡੀਓ ਪਾਈ ਜਿਹੜੀ ਤੁਸੀਂ ਦੇਖ ਵੀ ਲਈ ਹੋਣੀ ਆ ਤਾਂ ਸੋਪਿੰਗ ਕਿਵੇਂ ਦੀ ਲੱਗੀ ਤਾਂ ਉਹ ਵੀਡੀਓ ਕਰਕੇ ਮੇਰਾ ਸਾਰਾ ਫੋਕਸ ਉੱਧਰ ਸੀਗਾ ਅਤੇ ਮੈਂ ਲਿਟਰਲੀ ਮੈਂ ਚਲਾ ਰਿਹਾ ਸੀ ਪੀ ਸੀ ਮੈਂ ਸੈਟਅਪ ਕਰ ਰਿਹਾ ਸੀਗਾ ਅਤੇ ਆਹ ਮੁੰਡਾ ਮੇਰੇ ਕੋਲ ਕਾਸ਼ ਆਇਆ ਅਤੇ ਇਹਨੇ ਮੈਨੂੰ ਕਿਹਾ ਕਿ ਇੱਦਾਂ ਕਰਕੇ ਆਪਾਂ ਚੱਲਦੇ ਹਾਂ ਫਿਰ ਮੈਂ ਆਪਦਾ ਪੀ ਸੀ ਬੰਦ ਕੀਤਾ ਮੈਂ ਕਿਹਾ ਚੱਲ ਯਾਰ ਦਿਨ ਤਿਉਹਾਰ ਦਾ ਦੇਣਾ ਤਾਂ ਮੈਂ ਮਨਾ ਲੈਂਦਾ ਮੇਬੀ ਹੁਣ ਮੇਰੀ ਆਵਾਜ਼ ਨਾ ਆਉਂਦੀ ਹੋਵੇ ਜਾਂ ਫਿਰ ਸਾਫ਼ ਨਾ ਆਉਂਦੀ ਹੋਵੇ ਪਰ ਤੁਸੀਂ ਦੇਖ ਸਕਦੇ ਹੋ ਮਾਕਸ ਯਾਰ ਘੈਂਟ ਆ ਨਾ ਇੱਕ ਗੱਲ ਯਾਰ ਬੰਦੇ ਬਾਹਲੇ ਵਧੀਆ ਵੀ ਜੇ ਮੈਂ ਕਹਾਂ ਵੀ ਨਾ ਪਾਓ ਰੰਗ ਤਾਂ ਇਹ ਨਾਲ ਹੀ ਹਟ ਜਾਂਦਾ ਕੋਈ ਰਿਹਾ ਹਰਾਮੀਆਂ ਵੀਡੀਓ ਬਣਦੀ ਸੀ ਯਾਰ ਪੇੜਾ ਤਰ੍ਹਾਂ ਮਾਰਦਾ ਯਾਰ ਤੁਸੀਂ ਦੇਖ ਸਕਦੇ ਹੋ ਇੰਨੀ ਵੀ ਪਾਈ ਹੋਈ ਆ ਟੀ ਸ਼ਰਟ ਤਾਂ ਇੰਨੀ ਵੀ ਪਾਈ ਹੋਈ ਆ ਅਤੇ ਮੈਂ ਵੀ ਪਾਈ ਹੋਈ ਆ ਸਾਰਿਆਂ ਨੇ ਸਲਾਹ ਕਰਕੇ ਪਾਈ ਸੀ ਬਿਕੋਜ਼ ਆਫ ਅਸੀਂ ਫੋਟੋ ਸ਼ੂਟ ਕਰਨਾ ਸੀ ਪਰ ਇਹ ਕਿੱਥੇ ਕਰਨ ਦਿੰਦੇ ਆ ਹੋਲੀ ਵਾਲੇ ਦਿਨ ਫੋਟੋ ਸ਼ੂਟ ਕਰਨ ਦਾ ਕੋਈ ਮਤਲਬ ਨਹੀਂ ਗਾ ਸਾਫ਼ ਸੁਥਰੇ ਬਣ ਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਇੰਨੀ ਜ਼ਿਆਦਾ ਮਿਹਨਤ ਮੁਸ਼ੱਕਤ ਬੰਦਾ ਕਹਿੰਦਾ ਬੋਲੀ ਨਾ ਉਹ ਮਾਈ ਗੋਡ ਸਾਨੂੰ ਇੱਦਾਂ ਕਹੇਗਾ ਹੁਣ ਤੂੰ ਦੇਖੋ ਆਹ ਸਾਊਂਡ ਚੱਲਦੀ ਹੈ ਤੇ ਆ ਪਿੱਛੇ ਆਪਾਂ ਨੂੰ ਸਪੋਰਟ ਦੇਣ ਲਈ ਖੜਾ ਦੇਖੋ ਦੇਖੋ ਚੱਲ
ਹੁਣ ਮੈਂ ਦੱਸਦਾ ਹੋਇਆ ਕਿ ਉਹਨਾਂ ਨੇ ਕਿਹਾ ਸੀਗਾ ਕਿ ਡਾਇਲੋਗ ਬੋਲੂੰਗਾ ਉਸ ਤੋਂ ਬਾਅਦ ਤੂੰ ਮੇਰੇ ਤੇ ਆ ਰੰਗ ਸੜਦੀ ਤੇ ਉਹਨੇ ਕਿਤੇ ਕੈਮਰੇ ਵਾਲਾ ਚੱਲ ਗਿਆ ਵੀ ਚੱਲ ਵੀ ਮਤਲਬ ਕੈਮਰਾ ਚੱਲ ਪਿਆ ਉਹਨੇ ਰੰਗ ਹੀ ਡਾਤਾ ਸਾਰਾ ਦੇਖੋ ਕਿੰਨੀ ਮਿਹਨਤ ਮੁਸ਼ਕਤ ਕਰਦੇ ਨੇ ਇਹ ਲੋਕ ਕਹਾਂ ਸੇ ਆਤੇ ਹੈ ਲੋਕ ਕਹਾਂ ਸੇ ਆਤੇ ਹੈ ਕਿਉਂ ਹੈ ਕਿਆ ਮਿਲਤਾ ਹੈ ਇਨ ਲੋਕੋ ਕੋ ਯੇ ਸਭ ਕਰਕੇ ਟੂ ਮਚ ਮਿਹਨਤ ਮੁਸ਼ਕਤ ਫੋਰ ਟਿਕਟੋਕ ਵੀਡੀਓ ਜਿਹਨਾਂ ਨੂੰ ਲੱਗਦਾ ਵੀ ਟਿਕਟੋਕ ਵੀਡੀਓ ਬਹੁਤ ਸੌਖੀਆਂ ਨੇ ਇਹਨਾਂ ਵਰਗਿਆਂ ਨੂੰ ਪੁੱਛ ਕੇ ਦੇਖੋ ਤੇ ਪੁੱਛੋ ਕਿੰਨੀ ਔਖੀ ਆ ਇੱਕ ਵੀਡੀਓ ਬਣਾਉਣ ਵੇਲੇ ਦੋ ਤਿੰਨ ਘੰਟੇ ਲਾਤੇ ਨੇ ਹਰਾਮੀ ਨੇ ਉਹਦਾ ਇਹਨੂੰ ਨਹੀਂ ਕਰਨੀ ਹੁੰਦੀ ਉਹਦਾ ਉਹ ਗੱਲ ਨਾ ਦੇਖੋ ਦੋ ਟਰਾਈਆਂ ਦਿੱਤੀਆਂ ਦੋ ਟਰਾਈਆਂ ਵਿੱਚ ਵੀ ਇਹਨਾਂ ਨੇ ਦੋ ਵਾਰੀ ਮੱਝਾਂ ਲਪੇੜਿਆ ਦੋ ਵਾਰੀ ਮੇਰੇ ਤੇ ਮਿੱਟੀ ਪਈ ਦੇਖੋ ਤੇ ਹੁਣ ਇਹ ਤੀਜੀ ਵਾਰੀ ਜੇ ਮੇਰੇ ਤੇ ਪਈ ਇੱਥੇ ਨਾ ਸਾਨੂੰ ਹੁਣ ਬੁੱਢ ਨੇ ਕਾਲ ਕਰਕੇ ਇਨਫੋਰਮ ਕੀਤਾ ਕਿ ਮੈਂ ਆਉਣਾ ਪਿਆ ਵਾ ਮੇ ਬੀ ਉਹ ਆ ਗਿਆ ਸਫਾਈਆਂ ਨਾਲ ਦੀ ਨਾਲ ਓਏ ਤੂੰ ਨਵੀਂ ਚੀਜ਼ ਹੀ ਕਰਿਆ ਕਰ ਬੈਠਾ ਬੈਠਾ ਆਹ ਚੀਜ਼ ਦੇਖੇ ਕਦੇ ਤੁਸੀਂ ਆਹ ਚੀਜ਼ ਦੇਖੀਏ ਕਦੇ ਸਿੱਖੋ ਨਵੀਂ ਚੀਜ਼ ਸਿੱਖੋ ਖਰਾਬ ਓ ਸਾਲਾ ਫੋਨ ਤੇ ਪਾਤਾ ਪਾਣੀ ਇਹਨੂੰ ਆਪਾਂ ਹੁਣ ਕਹਿੰਦੇ ਵੀ ਆਪਣੇ ਆਪ ਹੀ ਆ ਜਾ ਆ ਜਾ ਇੰਦਰ ਰਾਮੜੀਏ ਓਏ ਆ ਜਾ ਯਾਰ ਇਹ ਸਪੀਡਾ ਤੇ ਦੇਖੋ ਹੁਣ ਕੁੜੀ ਤੇਰੀ ਤਾਂ ਨਹੀਂ ਗਈ ਲੈ ਇਹ ਬਾਹਾਂਗੇ ਇੰਦਰ ਰਾਮੜੀਏ ਪੈਣਾ ਜੇ ਬੈਠੋ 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 ਕੋਠੇ ਤੇ ਹੋਣਾ ਇੱਥੇ ਉੱਥੇ ਮਾਰ ਜਾ ਛਾਲ ਬਾਹਰ ਆ ਜਾ ਇੱਧਰ ਬਾਹਰ ਆ ਜਾ ਉਹਨੂੰ ਬਾਹਰ ਬੁਲਾ ਦੋ ਫਿਰ ਆਪੀ ਬਾਹਰ ਆ ਜਾ ਨਹੀਂ ਪਾਉਂਦੀ ਕੋਈ ਨਾ ਅੱਛਾ ਇੰਦਰ ਤੇ ਪਾਉਣਾ ਬਸ ਬਾਹਰ ਨਿਕਲ ਬੰਦ ਆ ਇੰਦਰ ਆ ਜਾ ਬੰਦੇ ਨੂੰ ਪਾਣੀ ਦੇਖੋ ਜੀ ਜਰਾ ਇੰਨਾ ਪਿਓਰੀਫਾਈ ਨਹੀਂ ਬਾਰਡਰ ਰੱਖਾਂ ਦੀ ਖੜਾ
ਕੋਈ ਨਾ ਪੁੱਤ ਛੇਤੀ ਸਟਾਰਟ ਕਰ ਉਹਨੂੰ ਭੱਜਣਾ ਨੇ ਯਾਰ ਕੰਨਾ ਉਹ ਕੰਨਾ ਬੋਲਦਾ ਯਾਰ ਕਿੱਥੇ ਕਿੱਥੇ ਚੜੇ ਨੇ ਓਏ ਉਧਰ ਦੇ ਉਧਰ ਦੇ ਐ ਕਿਹੜਾ ਉਧਰ ਦੇ ਪਿੱਛੇ ਭੱਜ ਦੇ ਚੱਲ ਚੱਲ ਕੋਈ ਨਾ ਕੋਈ ਚੱਕਰ ਨਹੀਂ ਜਾ ਹੁੰਦਾ ਤੂੰ ਓ ਮੈਂ ਨਹੀਂ ਭੱਜਿਆ ਜਾਣਾ ਲਾਤਾ ਸੀ ਮੈਂ ਯਾਰ ਓਏ ਇੰਦਰ ਓਏ ਬਾਹਰ ਹੋਇਆ ਬੰਦਾ ਨੂੰ ਇੱਥੇ ਮਾਰ ਇੱਧਰ ਆਇਆ ਇੱਧਰ ਪਿਓਰ ਵਾਟਰ ਆ ਪਿਓਰ ਵਾਟਰ ਪਿਓਰ ਵਾਟਰ ਆ ਫਿਲਟਰ ਦਾ ਇੰਦਰ ਬਹੁਤ ਪਿਆਇਆ ਆ ਜਾ ਆ ਜਾ ਤੇ ਘਰੇ ਵੜ ਜਾ ਧੰਮੀ ਦੇ ਘਰੇ ਇੱਧਰ ਪਹਿਲਾਂ ਦੂਜਾ ਬੜੀ ਸੋਹਣਾ ਭਰ ਲੈ ਆ ਜਾ ਆਇਆ ਟੋਪੀ ਲੈ ਗਈ ਆ ਜਾ ਭਰਾਵਾ ਕਰ ਟੋਪੀ ਰਹਿ ਗਈ ਨਾ ਟੋਪੀ ਰਹਿ ਗਈ ਨਾ ਟੋਪੀ ਰਹਿ ਗਈ ਚਲੋ ਕੰਨੇ ਕਰਤਾ ਫਾਈਨਲੀ ਮੇਰੇ ਨੂੰ ਸੈਸਫੁਲ ਅਰੇ ਕੀ ਹੋਇਆ ਕੀ ਹੋ ਗਿਆ ਲਓ ਬਈ ਛੜ ਦਿਖਾ ਜਾਂਦੀ ਪੂਰੀ ਚੰਗੀ ਤਰ੍ਹਾਂ ਗਾਰੇ ਨਾਲ ਲਬੇੜਿਆ ਇਹਨੂੰ ਉੱਥੇ ਰੇਤਾ ਪਈ ਸੀ ਰੇਤਾ ਪਾ ਕੇ ਵੀ ਗਾਰੇ 'ਚ ਮਧੋਲਿਆ ਇਹਨੂੰ ਤੇ ਮਤਲਬ ਹੁਣ ਜਿਹੜੀ ਆਹ ਹੋਲੀ ਯਾਦ ਰਹੂਗੀ ਸਾਰਿਆਂ ਨੂੰ ਸਾਨੂੰ ਤਾਂ ਸਪੈਸ਼ਲੀ ਤਾਂ ਇਹਨੂੰ ਤਾਂ ਸਪੈਸ਼ਲੀ ਹੋ ਗਈ ਬਹੁਤ ਜ਼ਿਆਦਾ ਭਜਾਇਆ ਇਹਨੂੰ ਗਿੱਲੇ ਗੁੱਲੇ ਜਮ੍ਹਾਂ ਹੋ ਗਏ ਸੀ ਅਸੀਂ ਸਾਰੇ ਜਾਣੇ ਤਾਂ ਹੁਣ ਦੇਖਾਂਗੇ ਅੱਗੇ ਕੀ ਕਰਨਾ ਸਹੀ ਗੱਲ ਆ ਸਾਰੇ ਮੁਹੱਲੇ ਸਾਰੇ ਸ਼ਹਿਰ ਵਿੱਚ ਪੂਰਾ ਗਾਹ ਪਾਇਆ ਕਦੇ ਨਹੀਂ ਪਾਇਆ ਹੋਣਾ ਇੰਨਾ ਨਾ ਸਾਡਾ ਕੋਈ ਪਲਾਨ ਸੀਗਾ ਬਟ ਇਹਨੇ ਮਜਬੂਰ ਕੀਤਾ ਸਾਨੂੰ ਆਹ ਬੰਦੇ ਨੇ ਤਾਂ ਬਸ ਤਾਂ ਥੈਂਕ ਯੂ ਗਾਈਸ ਫੋਰ ਵਾਚਿੰਗ ਵੀਡੀਓ ਥੈਂਕ ਯੂ ਸੋ ਮਚ ਫੋਰ ਵਾਚਿੰਗ ਥੈਂਕ ਯੂ ਥੈਂਕ ਯੂ ਥੈਂਕ ਯੂ